हो सकता उन्होंने कंपनी के पे कड़ ली लख डालर पर कंपनी लॉस में चल रही है। दैट मीनस जो तुम लख डालर कंपनी चो क्ढ़ी है पर कंपनी एट द एंड माइनस 10,000 है तो बैंक उन्होंने सिर्फ 90,000 ही इनकम मनेगी। तो सैल्फ इंपलाइड जिमें ट्रकिंग कंपनियां ने ज टैक्सी ड्राइवर ने उन्होंने कि डाक्यूमेंट्स मॉर्गेज वास्ते चाहिए होंगे ने नोटिस ऑफ असैसमेंट T4, T1 फाइनैशियल स्टेटमेंट स्टेटमेंट ऑफ रियल स्टेट जो अपने को रेंटल प्रॉपर्टियां स्टेटमेंट ऑफ बिजनेस एक्टिविटी। सैल्फ इंपलॉयड वास्ते घर रहना सौखा होंगे कि जोड़ा इंपलॉई है वो वास्ते सौखा होंगे। सैल्फ इंपलॉयड न इंश्योरेंस प्रीमियम वध भी पे करना पै जाता कई सिचुएशन इंपलॉयड है उन्होंने जो CMSC इंश्योरेंस प्रीमियम है वो घट पे करना पैंता। मशीन ओपरेटर है उन्होंने मशीन ले ली तो एक बार मशीन ली है हूँ तो वो मशीन का खर्चा हर साल नहीं पैना सो उदा के जे जे खर्चे ने जे एक्सपेंस ने जो वन टाइम सी जे आने वाले समय च नहीं होने उन्होंने भी आप डिलीट करके उन्होंने इनकम के ऐड कर सकते हैं। जे इंपलॉई ने ज्यादा इनकम शो करनी हो तो पार्ट टाइम की इनकम उस जुड़ जाती है जी शो करने वास्ते कि अपने को जनरल सिनेरियो एक फुल टाइम जॉब है तो आप पार्ट टाइम जॉब कर लग पाए उसके लिए सानू 2 साल का एक्सपीरियंस होना जरूरी है। ये ना देखो साढ़े रिश्तेदार की इनकम 50,000 से उन्होंने 6,00,000 का घर ले लिया साढ़े तो 2,00,000 की मोरगेज नहीं होंगी सू जो काम करद 2 साल हो गया हो सकता ओवर टाइम ला ला के असं उत्ते 80,000 डॉलर कमा रहे हैं पर साड़ी जॉब लैटर से सिर्फ 60,000 ही लिखा सो उस केस दे विच जिहड़ा है उन्होंने पिछले 2 सालों की प्रीवियस इनकम तो देखा जाएगा। जी एस मान जी साढ़े नाल शामिल हो रहे हैं रियल्टर भी ने मॉर्गेज एक्सपर्ट भी ने मान साहब थोड़ा बहुत बहुत स्वागत जी आया नू। थैंक यू ऋषि जी। टैक्स फाइलिंग का टाइम आता जाता है तो कई लोगों ने 2024 अगले साल 25 अपने घर खरीदने वास्ते इरादा रख्या होया कुछ पैसे जोड़ रहे ने कुछ इंडिया तो पाकिस्तान तो मंगवा रहे ने टैक्स फाइलिंग वेले केड़ियां गल्लां दा ख्याल सानू रखना चाहिए है घर की मोरगेज लैनी चाहते 2024 दे विच 2025 दे विच ते जदों भी असी मोरगेज अप्रूवल कराने सारे नालों विच एक इंपोर्टेंट फैक्टर होंदा होर भी फैक्टर होंगे ने पर उन्होंने एक इंपोर्टेंट इनकम क्वालिफिकेशन का भी होंगे और इनकम जो असी क्वालिफाई करते हो बड़े डिफरेंट डिफरेंट तरीक इनकम क्वालिफाई की जाती है पर उन्होंने एक अहम तरीका होंगे जिहड़े असी टैक्स फाइल किया साडे T1 जनरल जो भी असी लास्ट ईयर जिदा हुण 2024 या 2023 का जिहड़ा असी टैक्स फाइल करांगे उहदा भी इंपैक्ट साडी मोरगेज अप्रूवल अमाउंट के उत्ते पएगा। हजे इहदे लई बहुत जरूरी हुंदा साडे को T1 जनरल कंप्लीट होण नोटिस ऑफ असैसमेंट होवे 30 अप्रैल तक हजे सानू 2022 दे नोटिस ऑफ असैसमेंट ही चाहिए होंगे ने बैंकां देखदियां ने पर उस तो बाद फिर 2023 दे जो असी टैक्स फाइल करना कि डाक्यूमेंट्स अकाउंटेंट को याद नाल लेने चाहिए ने ता कि मॉर्गेज कराने वेले आसानी रहे। टैक्स फाइल करते हैं वो एक डिफरेंट हैगा प्रस्पैक्टिव पर जिमें कि जो असी मॉर्गेज कराने जाना तो इन चीज़ों की सानू लोड़ पैनी है ये बहुत जरूरी है कि असी जे अपने अकाउंटेंट के कोलों जो टैक्स फाइल कराने तो उन्होंने को जी असी फाइल लें सू फाइल देंगे उन्होंने असी सामभ के रखिए और मेक श्योर करिए उन्होंने पूछिए कि असी मोरगेज करवानी सूँ कंप्लीट T1 जनरल चाहिए ने नोटिस ऑफ असैसमेंट चाहिए है होर डॉक्यूमेंट जिदा किसी की रियल स्टेट प्रॉपर्टी है रेंटल प्रॉपर्टी है एक्स्ट्रा है उन्हों असी कई बार कह दी कि नहीं फाइल कर दे सानू तो रेंट आया नहीं जा कुछ भी वो चीज़ बहुत ज़्यादा T1 जनरल तो इंपैक्ट करती है कि जे जो भी असी बैंक को एप्लीकेशन करांगे कि किस तरह असी अपनिया दूसरिया रेंटल प्रॉपर्टीज़ नू हैंडल कर रहे हैं जी जे असी वह नहीं रेंट पर दित्तियां हुई तो गांह अगली प्रॉपर्टी लैके किवें रेंट पर दे देंगे। इहदे नाल T4 जिहड़े इंपलॉय ने उन्होंने T4 इंपलॉयर वालों भी मिलती है तो कई बार असी आप अकाउंटेंट नू दे के उन्हों कह दीदा कि साडा तो काम डन हो गया पर सानू नोटिस ऑफ असैसमेंट तो बड़ी लिमिटेड जी इनफॉर्मेशन होंदी है कि टोटल इनकम इन्नी वो तो यही नहीं पता लग सकता कि वो इनकम T4 तो आई है बिजनेस तो आई है रेंटल इनकम है सो उहदे लई बहुत जरूरी हो जाता कि असी सारे डॉक्यूमेंट जिहड़े भी असी अकाउंटेंट नू दे रहे उन्हां दी कॉपीज अपने कोल रखिए अपनी फाइल दे विच और नोटिस ऑफ असैसमेंट T4, T1 फाइनैशियल स्टेटमेंट स्टेटमेंट ऑफ रियल स्टेट जे अपने को रेंटल प्रॉपर्टियाँ स्टेटमेंट ऑफ बिजनेस एक्टिविटी जे आप कोई सब कॉन्ट्रैक्ट या सैल्फ इंपलॉयड सोल प्रोपराइटर बेस से कुछ भी काम करते हैं तो जिनियाँ चीज़ा बहुत जरूरी हो जाए। हूँ मैं तुहानू इस चीज़ें क्यों जरूरी ने और किस तरह आप करते कि जो मोरगेज क्वालीफाई करते हैं आप इनकम जी ली जाती है वो 3 तरीके आ जी पर तिना एक ही तरीका यूज़ किया जाता
ਸੋ ਸਾਰਿਆਂ ਨੂੰ ਪਹਿਲਾ ਤਰੀਕਾ ਵੈਰੀ ਸਿੰਪਲ, ਆਪਣੀ ਜੋਬ ਲੈਟਰ ਪੇ ਸਟੱਬ ਜੋ ਵੀ ਦਰਸਾਉਂਦੀ ਹੈ ਜੋ ਵੀ ਦੱਸਦੀ ਹੈ ਅਸੀਂ ਉਹਨੂੰ ਇੱਕ ਇਨਕਮ ਮੰਨ ਸਕਦੇ, ਜਿਹਨੂੰ ਕਿ ਆਪਾਂ ਕਹਿ ਸਕਦੇ ਕਰੰਟ ਇਨਕਮ ਸਾਡੀ। ਮੰਨ ਲਓ ਅੱਜ ਆਪਾਂ ਫਰਵਰੀ ਦੀ ਗੱਲ ਕਰਦੇ ਹਾਂ, ਤਾਂ ਹੋ ਸਕਦਾ ਕਿਸੇ ਨੂੰ ਜੋਬ ਦਸੰਬਰ 'ਚ ਮਿਲੀ ਹੋਵੇ ਜਾਂ ਨਵੰਬਰ 'ਚ ਮਿਲੀ ਹੋਵੇ, ਰੀਸੈਂਟ ਜੋਬ ਹੋਵੇ, ਤਾਂ ਸਾਡੀ ਜੋਬ ਲੈਟਰ 'ਤੇ ਪੇ ਸਟੱਬ ਸਾਡੀ ਬੈਸਟ ਇਨਕਮ ਜਿਹੜੀ ਆ ਉਹ ਦਰਸਾਏਗੀ, ਕਰੰਟ ਇਨਕਮ ਜਿਹੜੀ। ਦੂਸਰੀ ਚੀਜ਼ ਹੋ ਜਾਂਦੀ ਆ ਪ੍ਰੀਵੀਅਸ ਇਨਕਮ, ਅਸੀਂ ਪਿਛਲੇ 2 ਸਾਲਾਂ 'ਚ ਕੀ ਕਰ ਰਹੇ ਸੀ, ਕਿੱਦਾਂ ਦੇ ਪੈਸੇ ਕਮਾਏ, ਕਿੰਨੇ ਕੁ ਪੈਸੇ ਕਮਾਏ। ਔਰ ਤੀਜੀ ਹੋ ਜਾਂਦੀ ਆ ਫਿਊਚਰਿਸਟਿਕ ਪ੍ਰੋਗਰੈਸਿਵ, ਜਿੱਦਾਂ ਬਿਜ਼ਨਸ ਆ, ਜੇ ਕੋਈ ਨਵਾਂ ਬਿਜ਼ਨਸ ਖੁੱਲ੍ਹਿਆ ਆ ਤਾਂ ਹੁਣ ਮੰਨ ਲਓ 50,000 ਕਮਾਇਆ ਸੀ 22 ਦੇ ਵਿੱਚ, ਹੁਣ 70 ਹੋ ਗਿਆ, ਸੋ ਡੈਫੀਨੇਟਲੀ ਐਕਸਪੈਕਟਡ ਆ ਕਿ 90 ਜਾਂ 1 ਲੱਖ ਡਾਲਰ ਤੱਕ ਆਉਣ ਵਾਲੇ ਸਾਲਾਂ ਵਿੱਚ ਉਹ ਅੱਗੇ ਦੀ ਅੱਗੇ ਵਧੇਗਾ। ਸੋ ਹੁਣ ਇਹ ਤਿੰਨੇ ਇਨਕਮਾਂ ਨੂੰ ਦੇਖਿਆ ਜਾਂਦਾ, ਪਰ ਮੋਸਟ ਇੰਪੋਰਟੈਂਟਲੀ ਤਿੰਨਾਂ ਦੇ ਵਿੱਚੋਂ ਯੂਜ਼ ਸਿਰਫ ਉਹੀ ਕੀਤੀ ਜਾਂਦੀ ਆ ਜਿਹਦੇ ਵਿੱਚ ਉਸ ਕਲਾਇੰਟ ਦੀ ਸਭ ਨੂੰ ਵੱਧ ਇਨਕਮ ਦਰਸਾਉਂਦੀ ਹੋਵੇ। ਇਹ ਨਹੀਂ ਕਿ ਸਾਡਾ ਪਿਛਲੇ ਸਾਲ ਦੀ ਇਨਕਮ ਜੇ 30,000 ਡਾਲਰ ਆ ਤਾਂ ਹੁਣ ਸਾਡੀ ਜੋਬ ਲੈਟਰ ਕਹਿ ਰਹੀ ਆ 65,000 ਡਾਲਰ, ਅਤੇ ਉਹ 30,000 ਇਨਕਮ ਮੰਨਣਗੇ, ਨਹੀਂ, ਉਹ ਫਿਰ ਜੋਬ ਲੈਟਰ ਦੇ ਹਿਸਾਬ ਨਾਲ 65,000 ਤਿੰਨਾਂ ਦੇ ਵਿੱਚੋਂ ਜਿਹੜੀ ਚੀਜ਼ ਜ਼ਿਆਦਾ ਇਨਕਮ ਨੂੰ ਦਰਸਾਏਗੀ। ਜੇ ਸਾਡੇ ਕਈ ਲੋਕ ਪਾਰਟ ਟਾਈਮ ਜੋਬ ਕਰਦੇ ਨੇ, ਓਵਰ ਟਾਈਮ ਬਹੁਤ ਕਈ ਕੰਪਨੀਜ਼, ਨਾਈਟ ਪ੍ਰੀਮੀਅਮ ਮਿਲਦਾ ਆ ਕਈ ਬਿਜ਼ਨਸਿਸ ਦੇ ਵਿੱਚ, ਸੋ ਉੱਥੇ, ਔਰ ਸਾਨੂੰ ਜੇ ਕੰਮ ਕਰਦਿਆਂ ਨੂੰ 2 ਸਾਲ ਹੋ ਗਿਆ, ਉਸ ਦਾ ਓਵਰ ਟਾਈਮ ਲਾ ਲਾ ਕੇ ਅਸੀਂ ਉੱਥੇ 80,000 ਡਾਲਰ ਕਮਾ ਰਹੇ ਹਾਂ, ਪਰ ਸਾਡੀ ਜੋਬ ਲੈਟਰ 'ਤੇ ਸਿਰਫ 60,000 ਹੀ ਲਿਖਿਆ। ਸੋ ਉਸ ਕੇਸ ਦੇ ਵਿੱਚ ਜਿਹੜਾ ਆ ਉਹਨਾਂ ਦੀ ਪਿਛਲੇ 2 ਸਾਲਾਂ ਦੀ ਪ੍ਰੀਵੀਅਸ ਇਨਕਮ ਤੋਂ ਦੇਖਿਆ ਜਾਏਗਾ ਕਿ ਹੀ ਇਜ਼ ਕੈਪੇਬਲ ਆਫ ਡੂਇੰਗ ਸੈਕੰਡਰੀ ਜੋਬ ਜਾਂ ਓਵਰ ਟਾਈਮ, ਜਾਂ ਇਹਦਾ ਜਿਹੜਾ ਨਾਈਟ ਪ੍ਰੀਮੀਅਮ ਜਾਂ ਇਹਦੀ ਸ਼ਿਫਟ ਪ੍ਰੀਮੀਅਮ ਹੈ ਉਹ ਇਹਨੂੰ ਰੈਗੂਲਰਲੀ ਮਿਲ ਰਿਹਾ, ਸੋ ਫਿਰ ਉੱਥੋਂ ਪ੍ਰੀਵੀਅਸ ਇਨਕਮ ਯੂਜ਼ ਕੀਤੀ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਦੇ ਬੇਸ 'ਤੇ ਹੀ ਮੋਰਗੇਜ ਅਪਰੂਵ ਹੋਣੀ ਆ T1 ਜਰਨਲ ਦੇ, ਇਹ ਵੀ ਨਹੀਂ ਕਿਹਾ ਜਾ ਸਕਦਾ, ਪਰ ਇਹ ਵੀ ਇੱਕ ਬਹੁਤ ਵੱਡਾ ਰੋਲ ਪਲੇ ਕਰਦੇ ਨੇ ਔਰ ਹੈਵ ਟੂ ਹੋਣੇ ਚਾਹੀਦੇ ਨੇ ਸਾਡੇ ਕੋਲ, ਤਾਂ ਜੋ ਅਸੀਂ ਦੱਸ ਸਕੀਏ ਕਿ ਪਿਛਲੇ ਸਾਡੀ ਜਿਹੜੀ ਇੰਪਲੋਇਮੈਂਟ ਦੀ ਹਿਸਟਰੀ ਕੀ ਹੈ। T4 ਤਾਂ ਮੰਨਿਆ ਜਿਹੜੀ ਸਾਨੂੰ ਇੰਪਲਾਇਰ ਪ੍ਰੋਵਾਈਡ ਕਰ ਦਿੰਦੇ ਨੇ, ਅਤੇ ਸੈਲਫ ਇੰਪਲਾਇਡ ਜਿਵੇਂ ਟਰੱਕਿੰਗ ਕੰਪਨੀਆਂ ਨੇ ਜਾਂ ਟੈਕਸੀ ਡਰਾਈਵਰਸ ਨੇ, ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟਸ ਮੋਰਗੇਜ ਵਾਸਤੇ ਚਾਹੀਦੇ ਹੁੰਦੇ ਨੇ ਜੀ? ਜੀ ਬਿਲਕੁਲ, ਜੇ ਕੋਈ ਇੰਪਲੋਈ ਹੈ ਤਾਂ ਉਹਨੂੰ T4 ਇੰਪਲੋਇਰ ਵੱਲੋਂ ਮਿਲ ਜਾਂਦੀ ਹੈ, ਪਰ ਮੈਂ ਇੱਥੇ ਮੈਂਸ਼ਨ ਕਰਦਾ ਕਿ ਇਟਸ ਨੋਟ ਜਸਟ T4 ਇੱਕ ਇਨਕਮ ਨਹੀਂ ਹੁੰਦੀ, ਚਾਈਲਡ ਟੈਕਸ ਬੈਨੀਫਿਟ, ਰੈਂਟਲ ਇਨਕਮ, ਔਰ ਉਹਨਾਂ ਦੀ ਨੇਚਰ ਆਫ ਵਰਕ ਜਿਹੜਾ ਆ ਕਿਸ ਤਰ੍ਹਾਂ ਦਾ ਆ, ਉਹ ਚੀਜ਼ਾਂ ਵੀ ਬਹੁਤ ਇਫੈਕਟ ਕਰਦੀਆਂ ਜਿਹੜੇ ਇੰਪਲੋਇਡ ਨੇ। ਐਂਡ ਸੈਲਫ ਇੰਪਲੋਇਡ ਜਿਹੜੇ ਆਪਣੇ ਵੀ ਟੈਕਸੀ ਡਰਾਈਵਰ ਟਰੱਕਿੰਗ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਦੇ ਲਈ, ਔਰ ਹੋਰ ਵੀ ਬਹੁਤ ਤਰ੍ਹਾਂ ਦੇ ਅਕਾਊਂਟੈਂਟਸ ਹੋ ਗਏ, ਡਾਕਟਰ ਹੋ ਗਏ, ਇਹ ਸਾਰੇ ਸੈਲਫ ਇੰਪਲੋਇਡ ਦੇ ਵਿੱਚ ਜ਼ਿਆਦਾਤਰ ਕੰਮ ਕਰਦੇ ਨੇ। ਸੋ ਉਹਨਾਂ ਦੇ ਲਈ ਜਿਹੜਾ ਜ਼ਰੂਰੀ ਹੋ ਜਾਂਦਾ ਕਿ ਅਸੀਂ ਕੰਪਨੀ ਦੀ ਫਾਈਨੈਂਸ਼ੀਅਲ ਸਟੇਟਮੈਂਟ ਵੀ ਦੇਖੀਏ, ਔਰ ਬਹੁਤ ਇੰਪੋਰਟੈਂਟ ਹੁੰਦਾ ਕਿ ਉਹਨਾਂ ਦੀ ਜਿਹੜੀ ਕੰਪਨੀ ਹੈ, ਹੋ ਸਕਦਾ ਉਹਨਾਂ ਨੇ ਕੰਪਨੀ ਦੇ ਵਿੱਚੋਂ ਪੇ ਕੱਢ ਲਈ $1,00,000, ਪਰ ਕੰਪਨੀ ਲੋਸ ਵਿੱਚ ਚੱਲ ਰਹੀ ਹੈ, ਕਿਸੇ ਕਾਰਨ ਲੋਨ ਆਊਟ ਕੀਤਾ ਹੋਇਆ ਜਾਂ ਕੁਛ ਵੀ ਕੀਤਾ ਹੋਇਆ, ਸੋ ਉਹ ਇੰਪੈਕਟ ਕਰਦਾ ਆ ਸਾਡੀ ਇਨਕਮ ਕੁਆਲੀਫਿਕੇਸ਼ਨ 'ਤੇ। ਦੈਟ ਮੀਨਸ ਜੇ ਤੁਸੀਂ $1,00,000 ਕੰਪਨੀ 'ਚੋਂ ਕੱਢੀ ਆ ਪਰ ਕੰਪਨੀ ਐਟ ਦੀ ਐਂਡ ਮਾਈਨਸ 10,000 ਆ, ਤਾਂ ਬੈਂਕ ਉਹਨੂੰ ਸਿਰਫ 90,000 ਹੀ ਇਨਕਮ ਮੰਨੇਗੀ, ਕਿਉਂਕਿ 10,000 ਤਾਂ ਆਲਰੇਡੀ ਤੁਸੀਂ ਕੰਪਨੀ ਦੇ ਵਿੱਚ ਪਾਉਣਾ ਹੈ ਜਾਂ ਉਹ ਲੋਸ ਦੇ ਵਿੱਚ ਚੱਲ ਰਹੀ ਹੈ। ਰੈਂਟਲ ਇਨਕਮ ਜੇ ਨੈਗੇਟਿਵ ਦੇ ਵਿੱਚ ਹੈ, ਭਾਵੇਂ ਅਸੀਂ ਕਹਿ ਦਈਏ ਜੀ ਕਈ ਵਾਰੀ ਟੈਕਸ ਫਾਈਲ ਕਰਦੇ ਕਿ 2,000 ਮਾਈਨਸ ਸਾਡਾ ਜਿਹੜਾ ਰੈਂਟ ਆ ਨਹੀਂ ਸੀ ਇਸ ਸਾਲ, 2 ਮਹੀਨੇ ਚੜਿਆ ਅਤੇ ਸਾਨੂੰ 2,000 ਦਾ ਨੁਕਸਾਨ ਹੋਇਆ ਇੰਟਰਸਟ ਪੇਮੈਂਟ ਦੇ ਨਾਲੋਂ, ਜਾਂ ਰਿਪੇਅਰ ਕਰਾਉਣੀ ਪਈ ਘਰ ਦੀ, ਜੋ ਵੀ ਹੈ ਸਾਨੂੰ ਫਾਈਲ ਉਹ ਕਰਨਾ ਚਾਹੀਦਾ ਹੈ, ਪਰ ਉਹ ਸਾਨੂੰ ਇੱਕ ਨੈਗੇਟਿਵ ਇੰਪੈਕਟ ਕਰਦਾ ਹੈ ਕਿ ਸਾਡੇ ਕੋਲ ਜਿਹੜਾ ਇਨਵੈਸਟਮੈਂਟ ਪ੍ਰੋਪਰਟੀਜ਼ ਨੇ ਉਹ ਲੋਸ ਦੇ ਵਿੱਚ ਚੱਲ ਰਹੀਆਂ ਨੇ। ਬਲਕਿ ਜੇ ਉਹੀ $1,000 ਪ੍ਰੋਫਿਟ ਦੇ ਵਿੱਚ ਚੱਲਦੀਆਂ ਨੇ ਤਾਂ ਉਹ ਇੱਕ ਇੰਪੈਕਟ ਕਰਦਾ ਕਿ ਅਸੀਂ ਉਸ ਬਿਜ਼ਨਸ ਨੂੰ ਇੱਕ ਪੋਜ਼ਿਟਿਵ ਵੇ ਦੇ ਵਿੱਚ ਰਨ ਕਰ ਰਹੇ ਹਾਂ ਔਰ ਅੱਗੇ ਇਹਨੂੰ ਹੋਰ ਵਧਾ ਸਕਦੇ ਹਾਂ। ਨੈਚੁਰਲੀ ਜਦੋਂ ਆਪਾਂ ਟੈਕਸ ਫਾਈਲ ਕਰੀਦਾ ਆ ਉਹਦੇ ਵਿੱਚ ਆਪਾਂ ਆਪਣੀ ਅਰਨਿੰਗ ਡਿਕਲੇਅਰ ਕਰਦੇ ਹਾਂ, ਜਿਹੜੇ T4 ਨੇ ਉਹਨਾਂ ਦੀ ਇੱਕ ਲਿਮਿਟਡ ਜੀ ਹੋ ਜਾਂਦੀ ਹੈ ਕਿ ਜਾਂ ਜੋਬ ਲੈਟਰ ਜਾਂ T4 'ਤੇ ਜੋ ਲਿਖਿਆ ਉਨੀ ਹੀ ਇਨਕਮ, ਹਾਲਾਂਕਿ ਉਹਨਾਂ ਨੂੰ ਵੀ ਇਹ ਹੁੰਦਾ ਕਿ ਆਉਣ ਵਾਲੇ ਸਮੇਂ 'ਚ ਕਈਆਂ ਨੂੰ ਕੁਆਟਰਲੀ ਬੇਸ 'ਤੇ ਜਾਂ ਐਨੂਅਲ ਬੇਸ 'ਤੇ ਤਰੱਕੀ ਹੁੰਦੀ ਆ, ਪੇ ਰੇਜ਼ ਹੁੰਦੀ, ਪਰ ਉਹ ਨਹੀਂ ਕਾਊਂਟ ਕੀਤੀ ਜਾਂਦੀ ਅਨਫੋਰਚੁਨੇਟਲੀ ਉਹਨਾਂ ਦੀ ਜੋ ਜੋਬ ਲੈਟਰ 'ਤੇ ਲਿਖਿਆ ਆ T4 'ਤੇ ਲਿਖਿਆ। ਪਰ ਸੈਲਫ ਇੰਪਲੋਇਡ ਦੇ ਕੋਲ ਇੱਕ ਬੈਨੀਫਿਟ ਹੋਰ ਹੋ ਜਾਂਦਾ ਕਿ ਉਹ ਆਪਣੀ ਇਨਕਮ ਗਰੋਸ ਅਪ ਕਰ ਸਕਦੇ ਨੇ, 15% ਗਰੋਸ ਅਪ ਕਰ ਸਕਦੇ ਨੇ, ਜਾਂ ਸਟੇਟ ਕਰ ਸਕਦੇ ਨੇ ਕਿ ਮੈਂ ਆਲਦੋ ਮੇਰਾ ਨਵਾਂ ਬਿਜ਼ਨਸ
ਸੀਗਾ ਇਹਦੇ ਵਿੱਚ ਕੁਛ ਐਕਸਪੈਂਸਿਸ ਇਦਾਂ ਦੇ ਹੋਏ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਆਪਾਂ ਹੁਣ ਜੇ ਕੋਈ ਮਸ਼ੀਨ ਲੈ ਲਈ ਹੈ ਮਸ਼ੀਨ ਆਪਰੇਟਰ ਹੈ ਉਹਨਾਂ ਨੇ ਮਸ਼ੀਨ ਲੈ ਲਈ ਤਾਂ ਇੱਕ ਵਾਰੀ ਮਸ਼ੀਨ ਲਈ ਹੈ ਹੁਣ ਤਾਂ ਉਹ ਮਸ਼ੀਨ ਦਾ ਖਰਚਾ ਹਰ ਸਾਲ ਨਹੀਂ ਪੈਣਾ ਸੋ ਉੱਦਾਂ ਦੇ ਜਿਹੜੇ ਖਰਚੇ ਨੇ ਜਿਹੜੇ ਐਕਸਪੈਂਸ ਨੇ ਜਿਹੜੇ ਵਨ ਟਾਈਮ ਸੀ ਜਾਂ ਜਿਹੜੇ ਆਉਣ ਵਾਲੇ ਸਮੇਂ 'ਚ ਨਹੀਂ ਹੋਣੇ ਉਹਨਾਂ ਨੂੰ ਵੀ ਆਪਾਂ ਡਿਲੀਟ ਕਰਕੇ ਉਹਨਾਂ ਦੀ ਇਨਕਮ ਦੇ ਵਿੱਚ ਐਡ ਕਰ ਸਕਦੇ ਹਾਂ ਸੋ ਸੈਲਫ ਇੰਪਲਾਇਡ ਕੋਲ ਇੱਥੇ ਇੱਕ ਥੋੜ੍ਹਾ ਜਿਹਾ ਹੋ ਜਾਂਦਾ ਜਿਹੜੇ ਅਕਾਊਂਟੈਂਟਸ ਨੇ ਜਦੋਂ ਆਪਾਂ ਘਰ ਲੈਣ ਬਾਰੇ ਸੋਚ ਰਹੇ ਹਾਂ ਔਰ ਇਹ ਚੀਜ਼ ਉਹਨਾਂ ਦੇ ਵਿੱਚ ਲੱਗਣੀ ਹੈ ਮੈਂ ਫਿਰ ਦੁਬਾਰਾ ਇਹ ਗੱਲ ਮੈਂਸ਼ਨ ਕਰਦਾ ਉਸ ਵੇਲੇ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ ਭਾਵੇਂ ਅਸੀਂ 2025 'ਚ ਘਰ ਲੈਣਾ ਕਿਉਂਕਿ 2 ਸਾਲਾਂ ਦੀ ਹਿਸਟਰੀ ਦੇਖੀ ਜਾਂਦੀ ਹੈ ਸੋ ਤਾਂ ਅਸੀਂ ਇੱਕ ਵਾਰੀ ਜ਼ਰੂਰ ਕੰਸਲਟ ਕਰੀਏ ਕਿ ਇਸ ਚੀਜ਼ ਜਿਹੜੀ ਅਸੀਂ ਕਰ ਰਹੇ ਹਾਂ ਜਾਂ ਜਿਸ ਤਰ੍ਹਾਂ ਦਾ ਸਾਡੇ ਸਰਕਮਸਟਾਂਸਿਸ ਬਣ ਰਹੇ ਨੇ ਇਹ ਸਾਨੂੰ ਕਿਸ ਡਾਇਰੈਕਸ਼ਨ ਵੱਲ ਲੈ ਕੇ ਜਾਣਗੇ ਸੈਲਫ ਇੰਪਲੋਇਡ ਵਾਸਤੇ ਘਰ ਲੈਣਾ ਸੌਖਾ ਹੁੰਦਾ ਕਿ ਜਿਹੜਾ ਇੰਪਲੋਈ ਹੈ ਉਹਦੇ ਵਾਸਤੇ ਸੌਖਾ ਹੁੰਦਾ ਦੋਨੋਂ ਸਾਈਡ 'ਤੇ ਕੁਛ ਪ੍ਰੋਜ਼ ਐਂਡ ਕੌਨਸ ਨੇ ਜਿਨ੍ਹਾਂ ਨੂੰ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਸੈਲਫ ਇੰਪਲੋਇਡ ਕੈਨ ਹੈ ਜਿਹੜਾ ਉਹਨਾਂ ਨੂੰ ਇੱਕ ਬੈਨੀਫਿਟ ਹੈ ਕਿ ਭਾਵੇਂ ਉਹਨਾਂ ਦਾ ਨੋਟਿਸ ਆਫ ਅਸੈਸਮੈਂਟ 20,000 ਦਾ ਆ ਪਰ ਉਹ ਆਪਣੇ ਕੰਮ ਦੇ ਨੇਚਰ ਦੇ ਹਿਸਾਬ ਨਾਲ ਔਰ ਬਿਜ਼ਨਸ ਦੇ ਟੈਨਿਊਰ ਦੇ ਹਿਸਾਬ ਨਾਲ ਜਿਹੜਾ ਆ ਉਹ ਅਪ ਟੂ 3 ਲੱਖ ਵੀ ਜਿਹੜਾ ਉਹ ਲਈ ਕੁਆਲੀਫਾਈ ਕਰ ਸਕਦੇ ਆ ਪਰ ਜਿਹੜਾ ਇੰਪਲੋਈ ਆ ਜੇ ਉਹਦੇ ਕੋਲ 20,000 ਦਾ ਜੋਬ ਲੈਟਰ ਆ ਤਾਂ ਉਹ $80,000 ਲਈ ਸਿਰਫ ਕਰ ਸੈਲਫ ਇੰਪਲੋਇਡ ਨੂੰ ਇੰਸ਼ੋਰੈਂਸ ਪ੍ਰੀਮੀਅਮ ਵੱਧ ਵੀ ਪੇ ਕਰਨਾ ਪੈ ਜਾਂਦਾ ਕਈ ਸਿਚੁਏਸ਼ਨ ਦੇ ਵਿੱਚ ਜਿਹੜਾ ਆ ਇੰਪਲੋਇਡ ਆ ਉਹਨੂੰ ਜਿਹੜਾ CMSE ਜਾਂ ਇੰਸ਼ੋਰੈਂਸ ਪ੍ਰੀਮੀਅਮ ਆ ਉਹ ਘੱਟ ਪੇ ਕਰਨਾ ਪੈਂਦਾ ਇੰਪਲੋਈਜ਼ ਜਿਹੜੇ ਆ ਉਹਨਾਂ ਨੂੰ ਹਿਸਟਰੀ 3 ਜੇ ਉਹ ਨਿਊ ਟੂ ਕੈਨੇਡਾ ਨੇ ਜਾਂ ਨਵੇਂ ਨੇ 18 ਸਾਲ ਤੋਂ ਉੱਪਰ ਏਜ ਹੋਈ ਹੈ ਬੱਚੇ ਕੰਮ 'ਤੇ ਆਏ ਨੇ ਤਾਂ 3 ਮਹੀਨਿਆਂ ਦੀ ਜੋਬ ਲੈਟਰ ਪੇ ਸਟੱਬ ਜੇ ਉਹਨਾਂ ਨੂੰ ਕਨਫਰਮ ਕਰਦੀ ਹੈ ਕਿ ਉਹ ਪਰਮਾਨੈਂਟ ਹੋ ਗਏ ਨੇ ਤਾਂ ਉਹ ਮੋਰਗੇਜ ਲਈ ਕੁਆਲੀਫਾਈ ਕਰ ਸਕਦੇ ਨੇ ਉਸ ਇਨਕਮ ਨੂੰ ਯੂਜ਼ ਕਰ ਸਕਦੇ ਨੇ ਪਰ ਜਿਹੜਾ ਸੈਲਫ ਇੰਪਲੋਇਡ ਹੈ ਉਹਨੂੰ ਐਟਲੀਸਟ 2 ਸਾਲ ਦਾ ਸਮਾਂ ਹੋ ਜਾਣਾ ਚਾਹੀਦਾ ਜਾਂ ਕੁਛ ਸਮਾਂ ਕੁਛ ਸਿਚੁਏਸ਼ਨਸ ਦੇ ਵਿੱਚ 1 ਸਾਲ ਦਾ ਸਮਾਂ ਜਾਂ 2 ਸਾਲ ਦਾ ਸਮਾਂ ਐਟਲੀਸਟ ਹੋ ਜਾਣਾ ਚਾਹੀਦਾ ਘਰ ਲੈਣ ਦੇ ਲਈ ਸੋ ਇਸ ਕਰਕੇ ਇਹ ਕਹਿਣਾ ਕਿ ਕਿਹਦੇ ਲਈ ਸੌਖਾ ਆ ਇਹ ਮੁਸ਼ਕਲ ਹੈ ਅਤੇ ਸੈਲਫ ਇੰਪਲੋਇਡ ਉਸ ਕੁਆਲੀਫਾਈ ਕਰਨ ਕਰਨ ਲਈ ਕਿੰਨਾ ਟਾਈਮ ਕੰਮ ਕਰਨਾ ਜ਼ਰੂਰੀ ਹੁੰਦਾ ਜੀ ਸਿਚੁਏਸ਼ਨ ਦੇ ਉੱਤੇ ਔਰ ਉਸ ਦੇ ਕੰਮ ਦੇ ਨੇਚਰ ਦੇ ਉੱਤੇ ਆ ਪਰ ਜਿਹੜਾ ਇੱਕ ਜਨਰਲ ਰੂਲ ਦੱਸਿਆ ਜਾਂਦਾ 2 ਸਾਲ ਦਾ ਦੱਸਿਆ ਜਾਂਦਾ ਉਸ ਤੋਂ ਘੱਟ ਸਮੇਂ ਦੇ ਵਿੱਚ ਵੀ ਕੁਛ ਬਿਜ਼ਨਸਿਸ ਕੁਛ ਡਿਪੈਂਡਿੰਗ ਤੁਹਾਡੀ ਕੀ ਹਿਸਟਰੀ ਸੀ ਕੰਮ ਦੀ ਜਿੱਦਾਂ ਆਪਾਂ ਟਰੈਕਿੰਗ ਜੇ ਪਹਿਲਾਂ ਇੰਪਲੋਇਡ ਸੀਗੇ ਅਤੇ ਫਿਰ ਸੈਲਫ ਇੰਪਲੋਇਡ ਹੋ ਗਏ ਜਾਂ ਔਰ ਆਪਣੀ ਡਾਊਨ ਪੇਮੈਂਟ ਕਿੰਨੀ ਹੈ 10% ਹੈ 20% ਹੈ ਜਾਂ 5% ਹੈ ਉਹਨਾਂ ਚੀਜ਼ਾਂ ਦੇ ਉੱਤੇ ਇਹ ਡਿਪੈਂਡ ਕਰਦਾ ਔਰ ਅਸੀਂ ਮੋਰਗੇਜ ਇਹ ਲੈ ਬੈਂਕ ਤੋਂ ਜਾਂ ਬੀ ਲੈਂਡਰ ਤੋਂ ਜਾਂ ਕਿਸ ਐਂਗਲ ਤੋਂ ਦੇਖ ਰਹੇ ਹਾਂ ਜਾਂ ਕੀ ਆ ਇਹ ਨਾ ਦੇਖੋ ਸਾਡੇ ਰਿਸ਼ਤੇਦਾਰ ਦੀ ਇਨਕਮ 50,000 ਸੀ ਅਤੇ ਉਹਨਾਂ ਨੇ 6 ਲੱਖ ਦਾ ਘਰ ਲੈ ਲਿਆ ਔਰ ਅਸੀਂ ਤਾਂ ਹੁਣ ਸਾਡੇ ਤਾਂ 2 ਲੱਖ ਦੀ ਮੋਰਗੇਜ ਨਹੀਂ ਹੁੰਦੀ ਮੋਰਗੇਜਿਸ ਕੇਸਿਸ ਨੇ ਇਹ ਵੀ ਬਾਕੀ ਦੂਸਰੇ ਕੇਸਿਸ ਵਾਂਗ ਵਨ ਔਨ ਲਾਈਕ ਪਰਸਨਲੀ ਰਿਵਿਊ ਕੀਤੇ ਜਾਏ ਵਨ ਔਨ ਵਨ ਬੇਸਿਸ 'ਤੇ ਹੀ ਰਿਵਿਊ ਕੀਤੇ ਜਾਂਦੇ ਨੇ ਥੋੜ੍ਹੇ ਜਿਹੇ ਜਨਰਲ ਰੂਲ ਨੇ ਜਿਹੜੇ ਸਾਰਿਆਂ ਨੂੰ ਅਪਲਾਈ ਕਰਦੇ ਨੇ ਪਰ ਫਿਰ ਸਾਡੀ ਹਿਸਟਰੀ ਅਤੇ ਸਾਡੇ ਕੰਮ ਦਾ ਫਿਊਚਰ ਨੂੰ ਲੈ ਕੇ ਉਹ ਚੀਜ਼ਾਂ ਜਿਹੜੀਆਂ ਕਈ ਪਾਸੇ ਨੂੰ ਟਰਨ ਲੈ ਜਾਂਦੀਆਂ ਨੇ ਔਰ ਸਾਡੇ ਅਪਰੂਵਲ ਨੂੰ ਇਫੈਕਟ ਕਰਦੀਆਂ ਨੇ ਜਿਹੜੇ ਇੰਪਲੋਈ ਨੇ ਜ਼ਿਆਦਾ ਇਨਕਮ ਸ਼ੋਅ ਕਰਨੀ ਹੋਵੇ ਤਾਂ ਪਾਰਟ ਟਾਈਮ ਦੀ ਇਨਕਮ ਉਹਦੇ ਵਿੱਚ ਜੁੜ ਜਾਂਦੀ ਹੈ ਜੀ ਸ਼ੋਅ ਕਰਨ ਵਾਸਤੇ ਪਾਰਟ ਟਾਈਮ ਦੀ ਇਨਕਮ ਕਈ ਵਾਰੀ ਸਾਨੂੰ ਇੱਦਾਂ ਲੱਗਦਾ ਕਿ ਨਾਲ ਪਾਰਟ ਟਾਈਮ ਜੋਬ ਸ਼ੁਰੂ ਕਰ ਲਈ ਆ 3 ਮਹੀਨੇ ਹੋ ਗਏ ਆ ਅਤੇ ਸਾਡੀ ਉਹ ਜੋਬ ਦੀ ਇਨਕਮ ਵੀ ਮੰਨੀ ਜਾਏਗੀ ਇਹ ਗੱਲ ਨਹੀਂ ਹੈ ਜੇ ਆਪਾਂ ਸਿਰਫ ਸਪੈਸੀਫਿਕਲੀ ਇੱਕ ਇੰਪਲੋਇਮੈਂਟ ਦੀ ਗੱਲ ਕਰੀਏ ਕਿ ਆਪਣੇ ਕੋਲ ਜੇ ਜਨਰਲ ਸਿਨੈਰੀਓ ਦੇ ਵਿੱਚ ਇੱਕ ਫੁੱਲ ਟਾਈਮ ਜੋਬ ਹੈ ਅਤੇ ਆਪਾਂ ਨਾਲ ਪਾਰਟ ਟਾਈਮ ਜੋਬ ਕਰਨ ਲੱਗ ਪਿਆ ਉਹਦੇ ਲਈ ਸਾਨੂੰ 2 ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ ਉਸ ਦਾ ਰੀਜ਼ਨ ਹੈ ਕਿ ਇੱਦਾਂ ਤਾਂ ਕੁਆਲੀਫਿਕੇਸ਼ਨ ਹੀ ਖਤਮ ਹੋ ਗਈ ਨਾ ਹਰੇਕ ਫੈਮਲੀ ਦੇ 2 ਜੀ ਨੇ ਦੋਨਾਂ ਨੇ ਪਾਰਟ ਟਾਈਮ ਜੋਬ ਸ਼ੁਰੂ ਕਰ ਲਈ 20,000 ਦੀ ਉਹਦਾ ਇਨਕਮ ਹੀ ਕਿਤੇ ਦੀ ਕਿਤੇ ਚਲੇਗੀ ਨਾ ਸੋ ਦੇਖਣਾ ਚਾਹੁੰਦੇ ਕੀ ਇਹ ਤੁਹਾਡੇ ਕੰਮ ਨਾਲ ਸੂਟੇਬਲ ਹੈ ਈਅਰ ਅਰਾਊਂਡ ਤੁਸੀਂ ਦੂਜੀ ਜੋਬ ਕਰ ਸਕਦੇ ਹੋ ਉਹਦੇ ਵਿੱਚ ਇੱਕ ਐਕਸੈਪਸ਼ਨ ਜ਼ਰੂਰ ਆ ਜਾਂਦੀ ਹੈ ਕਿ ਜੇ ਤੁਸੀਂ ਇੱਕ ਪਾਰਟ ਟਾਈਮ ਜੋਬ ਕਰ ਰਹੇ ਹੋ ਨਾਲ ਦੂਸਰੀ ਪਾਰਟ ਟਾਈਮ ਜੋਬ ਕਰ ਰਹੇ ਹੋ ਦੋਨਾਂ ਨੂੰ 40-45 ਘੰਟੇ ਬਣਦੇ ਨੇ ਦੋਨੋਂ ਜੋਬਾਂ ਨੂੰ ਮਿਲਾ ਕੇ ਤਾਂ ਉਹਨੂੰ ਕੁਛ ਕੇਸਿਸ ਵਿੱਚ ਕੰਸਿਡਰ ਕੀਤਾ ਜਾ ਸਕਦਾ ਪਰ ਜਿਹੜੇ ਜ਼ਿਆਦਾਤਰ ਹੈ ਕਿ ਜੇ ਆਪਣੇ ਕੋਲ ਇੱਕ ਫੁੱਲ ਟਾਈਮ ਜੋਬ ਹੈ ਅਤੇ ਆਪਣੇ ਸੈਕਿੰਡ ਜਿਹੜੀ ਪਾਰਟ ਟਾਈਮ ਜੋਬ ਹੈ ਉਹਦੀ ਹਿਸਟਰੀ 2 ਸਾਲ ਦੀ ਹੋਣੀ ਚਾਹੀਦੀ ਹੈ ਸੇਮ ਜੋਬ ਜਾਂ ਸਿਮੀਲਰ ਜੋਬ 'ਤੇ ਹੋਣੀ ਚਾਹੀਦੀ ਦੈਟਸ ਗ੍ਰੇਟ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ ਸਾਡੇ ਨਾਲ ਸ਼ਾਮਿਲ ਹੋਣ ਲਈ ਸਾਨੂੰ ਅਪਡੇਟ ਦੇਣ ਲਈ ਜੀ ਥੈਂਕ ਯੂ ਰਿਸ਼ੀ ਜੀ ਥੈਂਕ ਯੂ